जगमोहन सिंह पट्टी एडवोकेट यूट्यूब चैनल अज तुहाडे वास्ते एक ऐसी माँ जिन्हें अपने बच्चे नूं किवें ते किस हिसाब नाल पालिया ते किस हिसाब नाल खड़ा किया अपने पैरां ते विआह शादी की उसकी और उसके हत्थां दे विच इन्नी भी दया नहीं आई माँ दे लई प्यो दे लई कि उन्हें अपने माँ प्यो नूं भी नखेड़ दिता ते माँ नूं दर दर दीआं ठोकरां खाण लई भी उसने मजबूर कर दिता। इस मजबूरी दे विचों माँ की मजबूती देखो, माँ का विशाल हिरदा देखो, वह किवें ते किस हिसाब नाल विचरी, ये उन्हां दी अपनी जबानी सुन लो। ये जिहड़ा संदेश है, ये वीडियो का संदेश है जिहड़ा ये कई इहो जिहियां मावां ते इहो जिहे पिता दे लई है कि जिन्हां दी औलाद किसी तरह भी किसी हिसाब नाल भी तुहाडे नाल विचर सकती है और जदों अपने पैरां ते खड़ी हो जाती है वो किवें ते किस हिसाब नाल तुहाडे नाल वर्ताव करती है। ते तुसी अपने हाथ कट के ना दिओ, अपने बच्चों नूं कुछ अपना अगा पिछा भी सवार लो, ममता दे मोह ते वेग दे विच ना फस जाओ। साडे नाल कमलेश भैन जी ने जिहड़े अपने मूँह तो अपनी दिल की गाथा जो उन्हां नाल होई है वो तुहाडे नाल जिक्र करनगे। भैन जी सति श्री अकाल। भैन जी तुसी जो तुहाडे नाल होया जिस तरह भी होया उहदे बारे तुसीं अपने मूँहों जो भी कुछ है तुहाडे मन दे वलवले ने उहनां नूं तुसीं साडे नाल सांझा करो। हाँ जी, मेरे एक बच्चा है जी गुंडा, मैं उहनूं बड़ी मेहनत करके उसनूं लगवाया हाई कोर्ट 'च सफाई कर्मचारी जी, बड़े घरां 'च काम कर करके अज उहनूं सानूं जिंदगी 'च धोखा दित्ता, साडे सारे पैसे खा गया और जी सानूं दर दर दी ठोकरां 'ते मजबूर करता। ते मेरी तो बिनती है हर माँ बाप के लिए कि भई अपने बच्चों ते कदी भी भरोसा ना करो, क्योंकि सानू बड़ा मजबूर किया उन्होंने। भैन जी ये गल एक देखने चाहिए तुहाडे केस च, मैं भी देखता रहा बई तुहानू अपने पति तो अलग होना पिया, ये किहो जिहे हालात सी जिन्हां दी वजह करके अलग होना पिया? उन्होंने मेरे नाल जी बहुत लड़ाइयां कीतियां, हत्थापाई कीती, मुंडे ने ते बहू ने, तो जी उन्होंने घर से बाहर करता और मैं अपने बड़े साहब को आई हाँ 215 नंबर से, उत्थे रोई पिटी हाँ, इन्होंने मैनू सहारा दिता, इन्होंने जिंदगी दिती है, मैंने मेरा घर बेच दिता सी मुंडे ने, मैं जी अपने बड़ी मुश्किल नाल अपना घर बचाया। भैन जी जेडे तुहाडे हसबेंड नू कोई भी रिटायरमेंट दे बेनीफिट मिले सन या कुछ, वह किन्ने सन ते कित्थे गए हो? वो सारे जी इन्होंने 33 लाख रुपया मिला था जी, तो इस मुंडे ने अपना जेड़ा नंबर सी साडे फोन नाल कॉन्टैक्ट कर लिया जी इन्होंने बैंक के अंदर, बैंक च, और पैसा सारा PNB से और SBI से ट्रांसफर कर दिया। देखो ये नवी टेक्नोलॉजी नाल माँ ते बाप नाल किवें धोखा होया ते किवें उन्हां दा पैसा ट्रांसफर होया, ये एक कई माँ बाप के लिए संदेश है जेड़े एक अखा मीट के अपने बच्चों ते औलाद ते विश्वास करते हैं। भैन जी जदों तुहाडे पति देव अलग रह रहे सी ते ओह किहदे नाल रह रहे सी? मुंडे नाल रह रहे सी जी, ये जबरदस्ती उसनूं लेके गए हैं, इन्हां दा ये सलाह सी भई असीं पैसे किदां हड़पीए किदां खाईए इन्हां दे पैसे। भैन जी जदों वो लैके गए हैं तुहानू उन्होंने अपने हसबेंड ने तुहाडे ने कुछ नहीं किया भी मेरे नाल चल? नहीं जी मैनू पता ही नहीं वो गए केड़े वेले गए, ये बड़ी चोरी नाल उन्हें लेके गए हैं और उहदे उत्ते पहरे भी छड्डे हैं, अगर भई अपनी मेरी मम्मी नाल ना गल कर ले या भई उन्होंने मिलन ना चला जाए। भैन जी जदों तुसी अपने हसबेंड तो इकले रहे हो तो फिर तुहाडे लई बड़ियां मुश्किलां दे पहाड़ हाथ टुटे होने हैं, फिर तुसी किवें इन्हां नूं मुश्किलां नूं सर कीता? हाँ जी मुश्किलां नूं सर कीता जी, मेरे अफसर मैनूं मिल गए हैं, मैं इन्हां दे सारे लगी हाँ, इन्हां दे बेचारां ने मैनूं काम दिता, दीपक अग्नि उत्तरी जी ने, और भी मैं इन्हां दे चैंबर 'च काम करदी हाँ जी, मैनूं रोटी दित्ती इन्हां ने। भैन जी तुसी एक चीज़ ये दसो बई ਤੁਹਾਨੂੰ ਇਹਨਾਂ ਦਿਨਾਂ ਵਿੱਚ ਕਿੱਥੇ ਛੱਤ ਮਿਲੀ, ਕਿੱਥੇ ਰੋਟੀ ਮਿਲੀ ਅਤੇ ਕੀ ਕੰਮ ਮਿਲੇ ਕਰਨ ਲਈ, ਇਹ ਥੋੜ੍ਹਾ ਜਿਹਾ ਚਾਨਣਾ ਪਾਓ। ਮੈਂ ਤਾਂ ਜੀ ਰੋਟੀ ਤੋਂ ਕਿਹਾ ਜੀ ਮੈਂ ਆਪਣਾ ਜਿਹੜੇ ਮਰਜ਼ੀ ਟਾਈਮ ਖਾ ਲੈਂਦੇ ਸੀ, ਦਿਲ ਕਰਦਾ ਤਾਂ ਖਾਂਦੇ ਕਿ ਨਹੀਂ ਤਾਂ ਨਹੀਂ, ਮੈਂ 4 ਮਹੀਨੇ ਸਬਜ਼ੀ ਨਹੀਂ ਬਣਾਈ ਸਰ, 4 ਮਹੀਨੇ ਤੱਕ ਮੈਂ ਕੋਈ ਰੋਟੀ ਰਾਟੀ ਕੋਈ ਚੱਜ ਨਾਲ ਨਹੀਂ ਖਾਈ, ਜਦ
ਜਦ ਮੇਰੇ ਸਾਹਿਬ ਨੇ ਮੈਨੂੰ ਸਹਾਰਾ ਦਿੱਤਾ ਤੇ ਮੈਂ ਨਾ ਦੇ ਕਿਨਾਰੇ ਲੱਗੀ ਆ, ਸਹਾਰੇ ਲੱਗੀ ਆ। ਮੈਂ ਨਾ ਦੀ ਕਦੀ ਵੀ ਜ਼ਿੰਦਗੀ 'ਚ ਇਹਨਾਂ ਕਦੀ ਨਾ ਦੇ ਘਰ ਨਹੀਂ ਭੁੱਲ ਸਕਦੀ। ਭੈਣ ਜੀ, ਤੁਸੀਂ ਆਪਣੇ ਬੱਚੇ ਨੂੰ ਨੌਕਰੀ ਲਵਾਇਆ, ਤੁਹਾਡਾ ਇਕੱਲਾ ਪੇਟ ਹੈ? ਹਾਂਜੀ, ਇਕੱਲਾ ਬੇਟਾ। ਕੋਈ ਧੀ ਜਾਂ ਪੁੱਤਰ? ਦੋ ਕੁੜੀਆਂ ਵੀ ਹੈ ਜੀ। ਅਤੇ ਉਹ ਕੁੜੀਆਂ ਕੀ ਕਰਦੀਆਂ? ਉਹ ਤਾਂ ਸਾਦੀ ਸਿਧਾ। ਉਹ ਤੁਹਾਡਾ ਪਾਸਾ ਥੁੱਲਦੀਆਂ, ਤੁਹਾਡੇ ਨਾਲ ਗੱਲ ਕਰਦੀਆਂ ਜਾਂ ਨਹੀਂ ਕਰਦੀਆਂ? ਹਾਂਜੀ, ਕਰਦੀਆਂ ਜੀ ਕੁੜੀਆਂ। ਉਹਨਾਂ ਨੇ ਆਪਣੇ ਭਰਾ ਨੂੰ ਜਾਂ ਪਿਓ ਨੂੰ ਨਹੀਂ ਸਮਝਾਇਆ ਵੀ ਤੁਸੀਂ ਇਹ ਕੀ ਕਰ ਰਹੇ ਹੋ? ਉਹ ਮੰਨਦਾ ਨਹੀਂ ਜੀ ਕਿਸੇ ਦਾ ਕਹਿਣਾ। ਭੈਣ ਜੀ, ਤੁਸੀਂ ਆਪਣੇ ਬੇਟੇ ਨੂੰ ਨੌਕਰੀ ਲਵਾਇਆ, ਔਰ ਉਹ ਨੌਕਰੀ ਜਿਹੜੀ ਲੱਗੀ ਹੈ ਉਹ ਕਿੱਥੇ ਲੱਗੀ ਹੈ ਉਹਨਾਂ ਦੀ? ਉਹਨਾਂ ਦੀ ਹਾਈ ਕੋਰਟ 'ਚ ਲੱਗੀ ਹੈ ਜੀ, ਸਿੰਪਲ ਹੈ ਜੀ। ਅਤੇ ਤੁਸੀਂ ਹਾਈ ਕੋਰਟ ਦੀ ਨਿਗਾਹ ਦੇ ਵਿੱਚ ਜਿਹੜੇ ਵੀ ਆਲਾ ਅਫਸਰ ਸੀ ਉਹਨਾਂ ਦੀ ਨਿਗਾਹ ਦੇ ਵਿੱਚ ਇਹ ਜ਼ਿਆਦਤੀ ਜਿਹੜੀ ਤੁਹਾਡੇ ਨਾਲ ਹੋਈ ਜਾਂ ਜਿਹੜੇ ਤੁਹਾਡੇ ਪੈਸੇ ਨਜਾਇਜ਼ ਤੌਰ 'ਤੇ ਬੇਟੇ ਨੇ ਖੁਰਦ ਬੁਰਦ ਕਰਨ ਦਾ ਯਤਨ ਕੀਤਾ, ਤੁਹਾਡੇ ਤੋਂ ਖੋਹਣ ਦਾ ਯਤਨ ਕੀਤਾ, ਇਹ ਹਾਈ ਕੋਰਟ ਦੇ ਧਿਆਨ ਵਿੱਚ ਲਿਖ ਕੇ ਲਿਆਂਦਾ? ਹਾਂਜੀ, ਮੈਂ ਹੱਥ ਜੋੜ ਕੇ ਐਪਲੀਕੇਸ਼ਨ ਦੀ ਜੀ, ਬਾਰ ਬਾਰ ਮੈਂ ਰਿਕੁਐਸਟ ਕਰੀ ਹੈ ਰਜਿਸਟਰ ਸਾਹਿਬ ਨੂੰ ਵੀ ਸਾਨੂੰ ਕੋਈ ਫੈਸਲਾ ਕਰੋ, ਸਾਡਾ ਸਾਨੂੰ ਹੱਲ ਦਿਓ ਕੋਈ ਨਾ ਕੋਈ ਜੀ। ਆਪਾਂ ਬੇਨਤੀ ਕਰੀ ਹੈ, ਰਿਕੁਐਸਟ ਕਰੀ ਹੈ ਹੱਥ ਜੋੜ ਕੇ। ਉਹਨਾਂ ਨੇ ਕਿਹਾ ਜੀ, ਇੱਕ ਸਾਲ ਦੇ ਵਿੱਚ ਕਿਹਾ ਕਿ ਵੀ ਤੁਹਾਡਾ ਜਾਤੀ ਮਾਮਲਾ ਹੈ। ਇਹ ਜਿਹੜੀ ਸ਼ਿਕਾਇਤ ਹੋਈ, ਇਹ ਰਜਿਸਟਰ ਸਾਹਿਬ ਨੇ ਕਿਹਾ ਤੁਹਾਡਾ ਜਾਤੀ ਮਾਮਲਾ, ਔਰ ਉਹਦੇ ਵਿੱਚ ਅਸੀਂ ਕੋਈ ਦਖਲ ਨਹੀਂ ਦੇ ਸਕਦੇ ਜੀ ਸਰ? ਹਾਂਜੀ ਹਾਂਜੀ। ਔਰ ਤੁਸੀਂ ਫਿਰ ਉਸ ਤੋਂ ਅੱਗੇ ਕੋਈ ਚਾਰਾਜੋਈ ਕੀਤੀ? ਨਹੀਂ ਸਰ, ਉਸ ਤੋਂ ਅੱਗੇ ਤਾਂ ਕੁਛ ਹੈ ਹੀ ਨਹੀਂ, ਤਾਂ ਫਿਰ ਕਿਆ ਕਰੂੰ ਜੀ। ਜਬ ਇਹਨਾਂ 'ਤੇ ਸਾਨੂੰ ਆਸ ਲਗਾਈ ਤੀ ਮੇਰੇ ਘਰ ਵਾਲੇ ਨੇ, ਮੈਂ ਹੱਥ ਜੋੜ ਕੇ ਬੇਨਤੀ ਜੋੜ ਕੇ ਵੀ ਇਹਨਾਂ ਨੂੰ ਰਿਕੁਐਸਟ ਕਰੀ ਹੈ ਵੀ ਸਾਨੂੰ ਸਾਰੇ ਪੈਸੇ ਵੀ ਸਾਨੂੰ ਰੋਜ਼ੀ ਰੋਟੀ ਖਾਣ ਵਾਸਤੇ ਕੁਛ ਤੋਂ ਦਿਓ, ਅਸੀਂ ਰੋਟੀ ਕਿੱਥੋਂ ਖਾਈਏ? ਸਾਰੀ ਆਪਣੀ ਦਾਸਤਾਨ ਵੀ ਇਹਨਾਂ ਦੇ ਅੱਗੇ ਰੱਖੀ ਹੈ, ਇਹਨਾਂ ਨੇ ਸਾਨੂੰ ਕੋਈ ਹੱਲ ਨਹੀਂ ਦਿੱਤਾ। ਇਕੱਲੀ ਮਾਂ ਦੀ ਇਕੱਲੀ ਲੜਾਈ, ਇਹ ਦੇਖੋ ਉਸ ਦੀ ਦਲੇਰੀ ਉਹਦੇ ਕੰਮ ਆਈ, ਜੇ ਇਹ ਕਿਹਾ ਜਾਏ ਇਹਦੇ ਵਿੱਚ ਕੋਈ ਗਲਤ ਗੱਲ ਨਹੀਂ? ਅਸੀਂ ਆਪਣੇ ਹੱਕ ਨਾਲ ਆਪਣਾ ਹੱਕ ਮੰਗ ਰਹੇ ਜੀ, ਸਾਨੂੰ ਇਹ ਤੋਂ ਨਹੀਂ ਹੈ ਨਾ ਧੀ ਪੁੱਤ ਸਾਨੂੰ ਕੋਈ ਉਹ ਕਰ ਰਹੇ ਹਾਂ, ਆਪਾਂ ਮਿਹਨਤ ਕਰਕੇ ਆਪਣਾ ਪੈਸਾ ਕਮਾਇਆ। ਤੁਸੀਂ ਤੁਹਾਡਾ ਕੋਈ ਆਪਸ ਵਿੱਚ ਪਤੀ ਪਤਨੀ ਦਾ ਕੋਈ ਝਗੜਾ ਕਿਤੇ ਕੋਰਟ 'ਚ ਵੀ ਚੱਲਿਆ ਜਾਂ ਨਹੀਂ ਚੱਲਿਆ? ਨਹੀਂ ਸਰ, ਇਹ ਸਾਰਾ ਮੁੱਦਾ ਲੜਕਾ, ਲੜਾਈ ਕਰਾਉਣੇ ਵਾਲਾ ਇਹ ਹੈ। ਔਰ ਫਿਰ ਜਦ ਮੇਰੇ ਘਰ ਵਾਲੇ ਨੂੰ ਇਹ ਲੈ ਗਈ ਆਪਣੇ ਕੋਲ, ਤਾਂ ਫਿਰ ਮੈਂ ਕਿੱਥੇ ਜਾਂਦੀ? ਤੁਸੀਂ ਭੈਣ ਜੀ ਜਿਹੜੀ ਇਕੱਲੇ ਇਹ ਸਾਰਾ ਸਫ਼ਰ ਕੀਤਾ ਹੈ ਇਸ ਲੜਾਈ ਦੇ ਵਿੱਚ, ਇਸ ਇਕਲ ਦੇ ਵਿੱਚ ਸਫ਼ਰ ਕੀਤਾ, ਇਸ ਇਕਾਂਤ ਦੇ ਵਿੱਚ ਸਫ਼ਰ ਕੀਤਾ, ਇੰਨੀਆਂ ਮੁਸ਼ਕਲਾਂ ਨੂੰ ਤੁਸੀਂ ਹੱਲ ਕੀਤਾ, ਅਤੇ ਤੁਸੀਂ ਇਸ ਦੌਰਾਨ ਪਰਮਾਤਮਾ ਨਾਲ ਜੁੜੇ ਰਹੇ? ਹਾਂਜੀ। ਔਰ ਉਹਦੇ ਅੱਗੇ ਅਰਦਾਸ ਕਰਦੇ ਰਹੇ ਵੀ ਮੇਰਾ ਸਾਰਾ ਕੰਮ ਠੀਕ ਹੋ ਜਾਵੇ? ਹਾਂਜੀ। ਅੱਜ ਤੁਹਾਡਾ ਬੇਟਾ ਔਰ ਨੂੰਹ ਜਿਹੜੇ ਨੇ ਤੁਹਾਨੂੰ ਪੁੱਛਦੇ ਨੇ ਜਾਂ ਨਹੀਂ ਪੁੱਛਦੇ? ਸਾਨੂੰ ਕੋਈ ਨਹੀਂ ਪੁੱਛਦਾ। ਜਿਹੜੇ ਪੈਸੇ ਤੁਹਾਡੇ ਤੋਂ ਲੈ ਗਏ, ਜਿਹੜਾ ਤੁਸੀਂ 33 ਲੱਖ ਰੁਪਈਆ ਕਹਿ ਰਹੇ ਹੋ, ਉਹ ਪੈਸਾ ਤੁਹਾਡੇ ਬੇਟੇ ਕੋਲ ਹੀ ਹੈ ਜਾਂ ਕਿਤੇ ਹੋਰ ਹੈ? ਨਹੀਂ, ਉਸ ਦੇ ਕੋਲ ਹੀ ਹੈ ਜੀ। ਜਿਹੜਾ ਘਰ ਸੀ ਤੁਹਾਡਾ, ਉਸ ਘਰ ਦਾ ਕੀ ਬਣਿਆ? ਉਸ ਘਰ 'ਚ ਤੋਂ ਜੀ ਮੇਰੇ ਸਾਹਿਬ ਨੇ ਮੈਨੂੰ ਸਟੇਅ ਦਿਲਾ ਦਿੱਤੀ ਸੀ, ਮੈਂ ਆਪਣਾ ਘਰ ਬਚਾ ਲਿਆ, ਨਹੀਂ ਤਾਂ ਇਸਨੂੰ ਉਸ 'ਤੇ ਵੀ ਕਾਕ ਲਗਾ ਦਿੱਤੀ ਸੀ। ਤੁਸੀਂ ਆਪਣਾ ਘਰ ਬਚਾ ਗਏ, ਆਪਣੀ ਹਿੰਮਤ ਨਾਲ ਬਚਾ ਗਏ, ਜਿਹੜੇ ਤੁਹਾਡੇ ਮਿਹਰਬਾਨ ਸਨ, ਤੁਹਾਡੇ ਮਿਲਣ ਵਾਲੇ ਸਨ, ਤੁਹਾਡੇ ਨਾਲ ਵੱਡੇ ਅਫਸਰ ਜਿਹੜੇ ਨਾਲ ਸਨ, ਉਹਨਾਂ ਦੇ ਦਖਲ ਦੇ ਨਾਲ ਤੁਹਾਡਾ ਘਰ ਬਚ ਗਿਆ ਅਤੇ ਤੁਹਾਡੀ ਜ਼ਿੰਦਗੀ ਵੀ ਬਚ ਗਈ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਅਸੀਂ ਤਾਂ ਜੀ ਆਪਣੇ ਸਾਹਿਬ ਦਾ ਵੀ ਸ਼ੁਕਰੀਆ ਅਦਾ ਕਰਨਾ ਚਾਹੀਦਾ, ਇਹੀ ਚਾਹੁੰਦੇ ਹਾਂ ਜੀ। ਔਰ ਬਈ ਅੱਗੇ ਵੀ ਸਾਡੀ ਮਦਦ ਕਰੇ, ਇਹਨਾਂ ਦੀ ਸਰਨ 'ਚ ਰਹਿਣਾ ਚਾਹੁੰਦੇ ਵੀ ਸਾਡੇ ਅਫਸਰ ਹੈ ਨਾ ਸਾਰੀ ਜ਼ਿੰਦਗੀ ਖੁਸ਼ ਰਹਿਣ। ਭੈਣ ਜੀ, ਤੁਹਾਡਾ ਕੋਈ ਪੋਤਾ ਪੋਤੀ? ਇੱਕ ਪੋਤਾ ਹੈ ਜੀ, ਉਹ ਵੀ ਸਾਡੇ 'ਤੇ ਖਿਲਾਫ ਉਹਨਾਂ ਨੇ ਕੀਤਾ ਹੋਇਆ, ਉਹ ਸਾਨੂੰ ਪੁੱਛਦਾ ਨਹੀਂ ਹੈ। ਅਤੇ ਜਿਹੜੀਆਂ ਤੁਹਾਡੀਆਂ ਦੋ ਵਿਆਹੀਆਂ ਹੋਈਆਂ ਧੀਆਂ, ਉਹ ਤੁਹਾਡੇ ਕੋਲ ਆਉਂਦੀਆਂ ਨੇ? ਹਾਂਜੀ। ਮਿਲਦੀਆਂ ਨੇ ਤੁਹਾਨੂੰ? ਹਾਂਜੀ। ਕੋਈ ਤੁਹਾਡੇ ਨਾਲ ਗੱਲਬਾਤ ਕਰਦੀਆਂ? ਹਾਂਜੀ, ਉਹ ਸਾਰਾ ਦੁੱਖ ਦਰਦ ਹੁਣ ਉਹ ਹੀ ਕਰਦੀਆਂ ਜੀ ਲੜਕੀਆਂ। ਤੁਹਾਡੇ ਪਤੀ ਨੂੰ ਅਤੇ ਆਪਣੇ ਭਰਾ ਨੂੰ ਵੀ ਉਹ ਮਿਲਦੀਆਂ ਨੇ ਕਿ ਨਹੀਂ ਮਿਲਦੀਆਂ? ਨਹੀਂ ਜੀ। ਦੋਨੋਂ ਭੈਣਾਂ ਜਿਹੜੀਆਂ ਉਹ ਨਹੀਂ ਮਿਲਦੀਆਂ ਉਹਨਾਂ ਨੂੰ? ਇਹ ਪੁੱਛਦਾ ਨਹੀਂ ਜੀ, ਕੁੜੀਆਂ ਨੂੰ ਪੁੱਛਦਾ ਨਹੀਂ, ਇਹਨੂੰ ਚੰਗੀ ਨਹੀਂ ਲੱਗਦੀਆਂ ਗੀ ਕੁੜੀਆਂ। ਉਹ ਇਸ ਲਈ ਨਹੀਂ ਪੁੱਛਦਾ ਕਿ ਤੁਹਾਡੇ ਨਾਲ ਉਹ ਗੱਲ ਕਰਦੀਆਂ ਜਾਂ ਤੁਹਾਡੇ ਨਾਲ ਮਿਲਵਰਤਨ ਹੈ ਉਹਨਾਂ ਦਾ? ਉਹ ਸਾਡੇ ਨਾਲ ਗੱਲ ਕਰਦੀਆਂ ਤਾਂ ਕਰ। ਅੱਛਾ, ਇਹ ਵਜ੍ਹਾ ਵੀ ਜਿਸ ਵਜ੍ਹਾ ਕਰਕੇ ਉਹ ਆਪਣੀਆਂ ਭੈਣਾਂ ਨੂੰ ਵੀ ਛੱਡ ਗਿਆ? ਹਾਂਜੀ।
ਇਹਦੀ ਲੈਂਗੁਏਜ ਵੀ ਬਹੁਤ ਗਲਤ ਹੈ ਜੀ, ਬਹੁਤ ਗੰਦੀ ਲੈਂਗੁਏਜ ਬੋਲਦਾ ਸਾਨੂੰ ਮਾਤੀਆਂ ਨੂੰ। ਦੇਖੋ ਇਹ ਇੱਕ ਬੜੀ ਬਦਕਿਸਮਤੀ ਵਾਲੀ ਗੱਲ ਹੈ ਜਿਹੜੀ ਅੱਜ ਇਹ ਰਿਕਾਰਡ ਕਰਨੀ ਪੈ ਰਹੀ ਹੈ, ਔਰ ਇਹ ਨਿਆਂ ਕਿੱਥੋਂ ਤੱਕ ਕਰੇਗਾ ਛਾਂ, ਇਹ ਇੱਕ ਸਵਾਲ ਹੈ। ਇਸ ਮਾਨਯੋਗ ਹਾਈਕੋਰਟ ਦੇ ਅਫਸਰ ਜਿਹੜੇ ਨੇ ਉਹ ਇਸ ਨੂੰ ਸਿਰਫ ਇੱਕ ਪਰਿਵਾਰਕ ਮਸਲਾ ਸਮਝ ਕੇ ਅੱਖੋਂ ਪਰੋਖੇ ਕੀਤਾ ਉਹਨਾਂ ਨੇ, ਜਾਂ ਇਹ ਕੀ ਕੀਤਾ ਜਾਂ ਇਹ ਕਿਸ ਹਿਸਾਬ ਨਾਲ ਕੀਤਾ ਗਿਆ, ਇਹ ਇੱਕ ਨਿਆਂ ਪ੍ਰਣਾਲੀ ਦੇ ਵਿੱਚ ਇਹ ਇੱਕ ਦਾਗ ਹੈ ਜਾਂ ਕੀ ਹੈ, ਇਹਦੇ ਬਾਰੇ ਕੀ ਕਹੋਗੇ? ਰਿਪੋਰਟ ਅਫਸਰ ਨੇ ਵੀ ਜੀ ਸਾਨੂੰ ਨਾ ਇਹ ਕਹਿ ਦਿਆ ਵੀ ਤੁਹਾਡਾ ਘਰ ਦਾ ਮਾਮਲਾ ਵੀ ਤੁਸੀਂ ਆਪਣੇ ਆਪ ਦੇਖੋ। ਮੈਂ ਬਾਰ ਬਾਰ ਉਹਨਾਂ ਨੂੰ ਵੀ ਰਿਕੁਐਸਟ ਕਰੀ ਰਿਪੋਰਟ ਅਫਸਰ ਨੂੰ, ਅਤੇ ਉਹਨਾਂ ਨੇ ਤੁਹਾਨੂੰ ਕਿੰਨੀ ਵਾਰੀ ਬੁਲਾਇਆ ਜਾਂ ਤੁਹਾਡੀ ਐਪਲੀਕੇਸ਼ਨ 'ਤੇ ਕੀ ਗੌਰ ਫਰਮਾਇਆ? ਨਹੀਂ ਸਰ, ਸਾਨੂੰ ਅਸੀਂ 5-6 ਵਾਰੀ ਐਪਲੀਕੇਸ਼ਨ ਦੇ ਜੀ ਉਹਨਾਂ ਨੂੰ, ਪਰ ਸਾਨੂੰ ਇੱਕ ਹੀ ਦਿਨ ਬੁਲਾਇਆ ਉਹਨਾਂ ਨੇ ਬਸ। ਮੈਂ ਬਾਰ ਬਾਰ ਉੱਥੇ ਪੁੱਛਣ ਗਈ, ਉਹਨਾਂ ਨੇ ਵੀ ਝਿੜਕੇ ਮਾਰੇ ਆ, ਕਹਿ ਰਹੇ ਆ ਵੀ ਤੁਹਾਡੀ ਕੋਈ ਐਪਲੀਕੇਸ਼ਨ ਨਹੀਂ ਆਈ ਹੈ, ਜਦ ਆਏਗੀ ਤੋਂ ਬਤਾਏਗੇ ਆ। ਤੁਹਾਡੇ ਪਤੀ ਦੇ ਪੈਨਸ਼ਨ ਲੈਂਦੇ ਨੇ? ਪੈਨਸ਼ਨ ਹੈ ਹੀ ਨਹੀਂ ਸਰ, ਕਿੱਥੇ ਮਿਲੇਗੀ? 2500 ਰੁਪਏ ਪੈਨਸ਼ਨ ਹੈ, ਉਸਨੇ ਤਾਂ ਰਾਸ਼ਨ ਵੀ ਨਹੀਂ ਆਉਂਦਾ। ਇਹ ਜਿਹੜੀ ਪੈਨਸ਼ਨ ਹੈ ਉਹ ਤੁਹਾਨੂੰ ਦਿੰਦੇ ਨੇ ਕੁਛ, ਉਹਦਾ ਹਿੱਸਾ ਦਿੰਦੇ ਨੇ ਤੁਹਾਡੇ ਨਾਲ? ਅੱਜ ਕੱਲ੍ਹ ਉਹਨਾਂ ਦਾ ਮਿਲਵਰਤਨ ਹੈਗਾ ਜਾਂ ਨਹੀਂ ਹੈ? ਹਾਂਜੀ ਸਰ, ਹਾਂਜੀ। ਔਰ ਹੁਣ ਇਸ ਵੇਲੇ ਤੁਹਾਡੇ ਪਤੀ ਦੇਵ ਤੁਹਾਡੇ ਨਾਲ ਰਹਿ ਰਹੇ ਨੇ ਜਾਂ ਕਿਤੇ ਹੋਰ ਨੇ? ਹਾਂਜੀ, ਸਾਡੇ ਨਾਲ ਰਹਿ ਰਹੇ ਨੇ। ਤੇ ਉਹ ਬੇਟੇ ਕੋਲ ਵੀ ਜਾਂਦੇ ਨੇ? ਨਹੀਂ ਜੀ। ਦੇਖੋ ਇਹ ਜਿਹੜੀ ਗੱਲ ਹੈ ਇਹ ਕਿਵੇਂ ਅਤੇ ਕਿਸ ਹਿਸਾਬ ਨਾਲ ਨਿਖਰ ਰਹੀ ਹੈ ਅਤੇ ਕਿਸ ਹਿਸਾਬ ਨਾਲ ਬਿਖਰ ਰਹੀ ਹੈ ਅਤੇ ਕਿਸ ਹਿਸਾਬ ਨਾਲ ਇਹ ਤੁਸੀਂ ਅੰਦਾਜ਼ੇ ਲਾਓਗੇ ਕਿ ਇੱਕ ਮਾਂ ਨੇ ਜਿਹਨੇ ਆਪਣਾ ਸਭ ਕੁਛ ਆਪਣੇ ਬੱਚੇ ਦੀ ਖਾਤਰ, ਮਮਤਾ ਦੀ ਖਾਤਰ ਆਪਣੇ ਬੱਚੇ ਨੂੰ ਦੇ ਦਿੱਤਾ, ਆਪਣੀਆਂ ਧੀਆਂ ਨੂੰ ਦੇ ਦਿੱਤਾ, ਅਤੇ ਧੀਆਂ ਅਤੇ ਪੁੱਤਰਾਂ ਦੇ ਵਿੱਚ ਜੋ ਦਰਾੜ ਆ ਗਈ ਜਾਂ ਪਤੀ ਪਤਨੀ ਦੇ ਸੰਬੰਧਾਂ ਵਿੱਚ ਜੋ ਦਰਾੜ ਆ ਗਈ, ਔਰ ਉਸ ਨੂੰ ਸਾਂਭਣ ਅਤੇ ਸਮੇਟਣ ਦੀ ਜਿਹੜੀ ਅਥੋਰਿਟੀ ਸੀ ਉਸਦਾ ਵੀ ਯੋਗ ਇਸਤੇਮਾਲ ਹੋਇਆ ਜਾਂ ਨਹੀਂ ਹੋਇਆ, ਇਹ ਤੁਸੀਂ ਆਪ ਦੇਖ ਲਓ, ਵਿਚਾਰ ਲਓ। ਸਾਡੇ ਨਾਲ ਕਮਲੇਸ਼ ਭੈਣ ਜੀ ਆਏ ਨੇ, ਉਹਨਾਂ ਨੇ ਗੱਲ ਕੀਤੀ ਹੈ। ਭੈਣ ਜੀ ਦਾ ਬਹੁਤ ਬਹੁਤ ਸ਼ੁਕਰੀਆ। ਭੈਣ ਜੀ ਸਤਿ ਸ਼੍ਰੀ ਅਕਾਲ, ਤੁਸੀਂ ਕੀਤੀ ਹੈ ਗੱਲ ਸਾਡੇ ਨਾਲ, ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਸਬਸਕ੍ਰਾਈਬ ਕਰ ਦੇਣਾ, ਮੇਰੇ ਚੈਨਲ ਨੂੰ ਲਾਈਕ ਵੀ ਦੇ ਦੇਣਾ, ਅਤੇ ਕੁਛ ਆਪਣੇ ਬਹੁਮੁੱਲੇ ਅਤੇ ਵੱਡੇ ਵਿਚਾਰ ਵੀ ਸਾਨੂੰ ਦੇ ਦੇਣਾ। ਇਹ ਇੱਕ ਸਾਡੀ ਹੌਸਲਾ ਵਧਾਈ ਹੋਏਗੀ ਇਸ ਕੜੀ ਦੇ ਵਿੱਚ, ਇਸ ਕੜੀ ਨੂੰ ਅੱਗੇ ਤੋਰਨ ਲਈ। ਗੱਲਾਂ ਇੰਨੀਆਂ ਕੋਈ ਜ਼ਿਆਦਾ ਨਹੀਂ, ਅੱਜ ਬਸ ਇੱਥੇ ਹੀ ਕਰਦੇ ਹਾਂ।